विजन पंजाब टीवी देख रहे सारे दर्शकों का प्रोग्राम चर्चा का मुद्दा भी स्वागत है जी। आलूवालिए की रिपोर्ट हो चाहे केंद्र के आर्डीनेंसा का मसला हो चाहे मुलाजम जथेबंदियों वालों किए जा रहे संघर्ष की गल हो चाहे पंजाब सकत्र कलम तोड़ हड़ताल की गल हो पंजाब सरकार भी सवालों के घेरे च दिल्ली की केंद्र सरकार भी सवालों के घेरे तो मुलाजम जथेबंदियां भी हुण सड़कां ते किसान पंजाब का पहला ही सड़कां ते हुण मुलाजम जथेबंदियां सड़कां ते आ रही ने। सो इस नूं लैके पंजाब दे चिंता बढ़ती जा रही है, उदचित्ती बढ़ती जा रही है कि माहौल जा किधर नूं रहा। एक पासे करोना के मामले लगातार बढ़ने, 1000 तो वध नित मामले पंजाब सामने आना, यह बड़ी चिंता बनी। उस दौरान ही संघर्ष बढ़िया जाना, सरकारां नूं घेरिया जाना, सरकारां दे सवाल खड़े होना कि हुण जिहो जिहां मुसीबतां पंजाब दे किसानां मूहरे खड़ियां ने, जिहो जिहे संकट किसान मूहरे तिन आर्डीनेंस नूं लै के खड़े ने कि उहो जिहे संकटां विच पंजाब दा मुलाजम वर्ग भी फसदा जा रहा। तो आने वाली नवी पीढ़ी जिन्हां नूं उम्मीद सी कि घर घर रुजगार लैके सरकार बुढ़ेगी, उन्हों तो भी की रुजगार तो सखने किया जा रहा, उन्होंने तो भी रुजगार के हक हो जा रहे हैं। सो ये सारे मसले विचारने बनते, इन्होंने मसलों को विचारने लिए महार मेहमान सीनियर पत्रकार जय सिंह छिब्बर जी साढ़े नाल ने। छिब्बर भाई स्वागत कर रहे थोड़ा, सत श्री अकाल। छिब्बर भाई जी, सकत्र तो खबर आ रही है कि मुलाजम कलम तोड़ हड़ताल से ने, पंजाब भर चो खबर आँदी है कि उत्थे मुलाजम संगठन सड़कों पर आ रहे हैं। एक पासे आलूवाले की रिपोर्ट मुलाजमान लिए भी हुई जी, किसानों लिए भी हुई जी, दूए पासे पंजाब सरकार के कुछ फैसले, खासकर मैं पे कमीशन के हवाले जानना चाहता कि छेवां पे कमीशन इतने मिल नहीं रहा, केंद्र ने सत्तवां देता, तो पंजाब कह रहे कि हुण केंद्र के हवाले नाल होगा सारा कुछ, उस पे कमीशन के हिसाब से चलना। जे उहदे हिसाब नाल चलना फिर पंजाब वाले पे कमीशन वाले क्यों रखे हुए आ, फिर पंजाब वाला कमीशन घर बिठाओ, उन्होंने खर्चे क्यों पे आ? फिर देखो जी, बिल्कुल थोड़ा जिहड़ा सवाल आ जां जिहड़ी तुसीं गल कही आ भी जिहड़े कमीशन क्यों रखे आ, इह गल बिल्कुल वाजिब फिर घर बिठाउणे ही चाहीदे आ। ये भी कोई दो राय नहीं कि जिहड़ा पंजाब आ वह 2.5 लाख करोड़ का जिहड़ा करजा ही हो चुके है। पंजाब की जिहड़ी आर्थिक स्थिति है वह बहुत मतलब डामाडोल हुई हुई है, ये किसी तो लुकी छुपी गल। पर हुण सब तो वड्डी गल ए पैदा हुंदी आ कि जदों भी तुसीं खर्चे घटाउण की गल करदे आ जां पंजाब नूं लीहां पर लिआउण की गल करदे आ तां तुहानूं किसान जां मुलाजम जां आम लोग ही क्यों दिखदे आ, क्यों क्यों खर्चे घटाउण वास्ते जां कट लाउण वास्ते तुहाडे कोल मुलाजम किसान जां लोग ही रह गए, जां जे टैक्स लाउणे आ तुहाडे कोल ओह लोग ही रह गए। जेकर तुसीं सचमुच पंजाब नूं आर्थिक तौर पर मजबूत करना चाहुंदे आ, विकास दीआं लीहां ते लिआउणा चाहुंदे आ, तां अजिहे फैसले लैण दी जरूरत हुंदी आ जिहड़े लोक मनां दे विच इह गल ना जावे कि साडे नाल डिस्क्रिमीनेशन हो रही आ जां साडे नाल भेदभाव हो रहा जां सानूं मतलब साडे पर टैक्स ला जा रहे आ, दूजी जिहड़ी पीढ़ी आ जां दूसरे जिहड़े लोक आ अफसरशाही कि जां कह लो आपां जां जिहड़े पॉलिटिशियन ने राजनीतिक लोग ने भी उहनां नूं फायदा दित्ता जा रहा। हुण सेम जिहड़ी गल आ उह इत्थे इही हो रही आ, पंजाब दे जिहड़ा समुच्चा मुलाजम वर्ग आ उह पिछले कई दिनों तो पेंडाउन जिहड़ी हड़ताल पर चल रहे, कलम छड्डो उन्हां ने हड़ताल कीती होई आ, ते 18 तरीक नूं फिर पूरा पंजाब आ जिहड़ा उह मना रहा है अपना एक दिन की हड़ताल कर रहा, जिहदे च सारियां मुलाजम जथेबंदियां उह सरकार नूं घेर रहीआं। हुण जिहड़ा तुसीं 6वें पे कमीशन की गल कीती आ, 6वें पे कमीशन ने पिछले दिनों दे विच पंजाब दा जिहड़ा फाइनांस डिपार्टमेंट आ उहनूं इक पत्र लिखिआ जी, उहदे विच उहनां ने 10 तरह के जिहड़े सवाल आ उह खड़े करके पुछिआ वी सानूं इहनां दा जवाब दित्ता जावे, जिहदे विच उहनां ने इह पुछिआ कि जिहड़े मुलाजमां नूं तुसीं तनखाहां दे रहे आ जां जिहड़े विभाग घाटे 'च जा रहे आ उहनां दी घाटियां दी पूर्ती लई तुसीं की कर रहे हो, फंड कित्थों आ रहा है, जां जिहड़ी उहनां नूं वर्दी भत्ता दित्ता जा रहा है, कन्वीनियंस भत्ता दित्ता जा रहा जिहनूं आपां सफ़र भत्ता कह लैंदे आ, जां मोबाइल भत्ते की गल की जा रही आ, इदां ही उन्होंने काफ़ी जिहड़े मुलाजमां नूं भत्ते दिते जा रहे आ उन्हां बारे पुछा भी इन्हां बारे सानूं फुल डिटेल दिती जावे। इस नूं लेके जिहड़े मुलाजम वर्ग दे विच इह चिंता पैगी कि हुण जिहड़ा 6वें पे कमीशन ने इह सारा हिसाब किताब मंगिया, डाटा मंगिया, इहदे नाल आउण वाले दिनां दे विच जिहड़े विभागां दे विच कुछ असामियां पईआं जां कह लो तुसीं खाली पईआं भी उह जिहड़ियां असामियां उहनां पर कट लग सकदा। अच्छा, क्योंकि उस तों पहलां ही कैप्टन अमरिंदर सिंह होरां ने इक फैसला कीता कैबिनेट ने कि सारे विभागों नूं रीस्ट्रक्चर करना पुनर्गठन का, उहदे विच देखो भी क्या हो रहा है, वह सारे विभागों नूं इह गल कह चुके उसके तहत ही जिहड़ा जल स्रोत विभाग आ उहदे विच जिहड़ियां वड्डी असामियां वह खाली हुई 5000 के करीब उन्होंने कहता भी इन्हां पर कट ला दिता जाए। इदां ही हुण 6वें पे कमीशन ने जिहड़ा मंगिया तो उहदे करके जिहड़ी मुलाजमां की चिंता वह बदनी सुभाविक आ जायज़ आ, क्योंकि उन्होंने लग रहा है
ਕਿਹਦੇ ਨਾਲ ਕੱਟ ਆ ਜਿਹੜਾ ਉਹ ਜ਼ਰੂਰ ਲੱਗੇਗਾ। 10 ਸਾਲ ਦਾ ਕੋਈ ਰਿਕਾਰਡ ਇਕੱਠਾ ਮੰਗ ਲਿਆ, 10 ਸਾਲ ਦਾ ਰਿਕਾਰਡ ਸੈਂਟਰ ਨੇ ਮੰਗਿਆ? ਨਹੀਂ ਨਹੀਂ, ਇਹਨਾਂ ਨੇ ਆਪ ਪੰਜਾਬ ਦੇ ਪੇ ਕਮਿਸ਼ਨ, ਪੰਜਾਬ ਨਹੀਂ ਜਿਹੜਾ 6ਵਾਂ ਪੇ ਕਮਿਸ਼ਨ ਆ ਉਹਨਾਂ ਨੇ ਮੰਗਿਆ। ਤੁਸੀਂ ਦੇਖੋ ਜਿਹੜਾ ਸੈਂਟਰ ਦਾ ਪੇ ਕਮਿਸ਼ਨ ਆ, 7ਵਾਂ ਪੇ ਕਮਿਸ਼ਨ ਆ, 7ਵਾਂ ਪੇ ਕਮਿਸ਼ਨ ਆ ਆਪਣੇ ਜਿਹੜੇ ਕੇਂਦਰ ਦੇ ਮੁਲਾਜ਼ਮਾਂ ਉਹਨਾਂ ਨੂੰ ਜਿਹੜਾ ਸਭ ਕੁਝ ਦੇ ਚੁੱਕੇ ਆ, ਸਿਫਾਰਸ਼ਾਂ ਜਿਹੜੇ ਅੱਗੇ ਕੇਂਦਰ ਲਾਗੂ ਕਰ ਚੁੱਕੀ ਆ। ਪੰਜਾਬ ਸਰਕਾਰ ਆ ਹਾਲੇ ਜਿਹੜਾ 6ਵਾਂ ਪੇ ਕਮਿਸ਼ਨ ਬਿਠਾ ਲਿਆ ਹੋਇਆ, ਇਹ 6ਵਾਂ ਪੇ ਕਮਿਸ਼ਨ ਆ ਜਿਹੜਾ ਉਹ ਆਪਣੀ ਰਿਪੋਰਟ ਨਹੀਂ ਦੇ ਸਕਿਆ। ਉਹ ਤੋਂ ਬਾਅਦ ਗੱਲ ਤਾਂ ਇੱਥੇ ਆ ਰਹੀ ਹੈ ਕਿ ਹੁਣ ਜਿਹੜਾ 6ਵਾਂ ਪੇ ਕਮਿਸ਼ਨ ਰਿਪੋਰਟ ਦੇਵੇਗਾ ਜਾਂ ਨਹੀਂ ਦੇਵੇਗਾ। ਹੁਣ ਕਿਉਂਕਿ 2022 ਦੇ ਵਿੱਚ ਚੋਣਾਂ ਨੇ, ਲੱਗਦਾ ਹੈ ਕਿ ਸਰਕਾਰ ਨੂੰ ਆਪਣੇ ਆਪ ਦੀ ਜਿਹੜੀ ਸਥਿਤੀ ਆ ਉਹ ਬਹੁਤ ਖਤਰੇ ਵਾਲੀ ਬਣੀ ਹੋਈ ਆ ਆਰਥਿਕ ਤੌਰ 'ਤੇ। ਲੱਗਦਾ ਵੀ ਇਹ ਸਾਰਾ ਚਿੱਠੀ ਪੱਤਰ ਦੇ ਵਿੱਚ ਲੰਬਾ ਚੌੜਾ ਇਹ ਗੱਲ ਹੋਊਗੀ, ਫਿਰ ਰੌਲਾ ਪਊਗਾ, ਮੁਲਾਜ਼ਮ ਫਿਰ ਸੰਘਰਸ਼ ਕਰੂੰਗੇ, ਫਿਰ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਕੋਆਰਡੀਨੇਸ਼ਨ ਕੀਤਾ ਜਾਊਗਾ, ਸਮਝੌਤਾ ਹੋਊਗਾ ਵੀ ਇਹ ਕਰ ਦਿੰਦੇਗਾ। ਲੱਗਦਾ ਵੀ ਸਰਕਾਰ ਆ ਇਸ ਸਾਰੇ ਰਾਮ ਰੌਲੇ ਦੇ ਵਿੱਚ ਆਪਣਾ ਸਮਾਂ ਲਗਾ ਜੂਗੀ, 2022 ਨੇੜੇ ਜਾ ਕੇ ਇੱਕ ਵਾਰ ਕਰ ਦਾਂਗੇ, ਕੁਛ ਨੇੜੇ ਜਾ ਕੇ ਦੇਖੂਗੇ, ਐਲਾਨ ਕਰ ਦੇਵਾਂਗੇ। ਐਲਾਨ ਕਰਕੇ ਜੇ ਤਾਂ ਜਿੱਤ ਗਏ ਸਰਕਾਰ ਦੁਆਰਾ ਆ ਗਈ ਫਿਰ ਦੇਖਾਂਗੇ, ਜੇ ਨਾ ਆਈ ਤਾਂ ਜਿਹੜੀ ਅਗਲੀ ਸਰਕਾਰ ਆਉਂਦੀ ਉਹਦੇ ਗਲਾ ਜਿਹੜਾ ਸੱਪ ਆ ਉਹਦੇ ਗਲ ਦੇ ਵਿੱਚ ਪੈ ਜੂਗੇ। ਆ ਜਿਹੜੀਆਂ ਸਰਕਾਰਾਂ ਇੱਦਾਂ ਹੀ ਕਰਦੀਆਂ ਆ ਰਹੀਆਂ, ਹਰੇਕ ਵਾਰੀ ਜਾਂ ਨੇੜੇ ਹੁੰਦੇ ਆ ਨਾ ਉਹਨਾਂ ਨੂੰ ਲੁਭਾਵਣੇ ਵਾਅਦੇ ਕਰਦੀਆਂ ਨੇ ਅਤੇ ਅਨਾਊਂਸ ਕਰ ਦਿੰਦੀਆਂ, ਅਤੇ ਜਿਹੜੀ ਅਗਲੀ ਵਾਲੀ ਸਰਕਾਰ ਆ ਉਹਦੇ ਗਲ ਦੇ ਵਿੱਚ ਗੁੱਠਾ ਆ ਜਾਂਦਾ। ਉਸੇ ਸੰਦਰਭ ਦੇ ਵਿੱਚ ਦੇਖੋ ਇਹਨਾਂ ਨੇ ਜਿਹੜਾ ਮੋਂਟੋਇਕ ਸਿੰਘ ਆਲੂਵਾਲੀ ਆ ਜਿਹੜੇ ਜਿਹਨਾਂ ਨੂੰ ਆਪਾਂ ਬਹੁਤ ਆਰਥਿਕ ਮਾਰ ਮੰਨਦੇ ਆ, ਉਹਨਾਂ ਦੀ ਅਗਵਾਈ ਹੇਠ ਵੀ ਇੱਕ ਕਮੇਟੀ ਬਣਾਈ ਸੀਗੀ, ਕਿਉਂਕਿ ਕੋਵਿਡ-19 ਕਰਕੇ ਆਰਥਿਕ ਮੰਦੀ 'ਚੋਂ ਵੀ ਪੰਜਾਬ ਨੂੰ ਕਿਵੇਂ ਉਭਾਰਨਾ ਇਹਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿਹੜੀ ਕਮੇਟੀ ਬਣਾਈ ਉਹਨਾਂ ਨੇ ਵੀ ਇੱਕ ਆਪਣੀ ਰਿਪੋਰਟ ਦਿੱਤੀ ਆ, ਮਤਲਬ 180 ਦੇ ਕਰੀਬ ਜਿਹੜੇ ਪੇਜ ਆ ਉਹਨਾਂ ਦੀ ਰਿਪੋਰਟ ਦਿੱਤੀ ਆ। ਉਸ ਰਿਪੋਰਟ ਨੇ ਵੀ ਜਿਹੜੀ ਆਪਣਾ ਜਾ ਕੇ ਜਿਹੜਾ ਕੱਟ ਲਾਉਣ ਦੀ ਗੱਲ ਕਰਤੀ ਆ ਜਾਂ ਜਿਹੜੀ ਸੂਈ ਆ ਉਹ ਪੰਜਾਬ ਦੇ ਲੋਕਾਂ 'ਤੇ ਧਰੀ ਆ, ਚਾਹੇ ਉਹਦੇ 'ਚ ਪੰਜਾਬ ਦੇ ਮੁਲਾਜ਼ਮ ਆ ਜਾਣ, ਚਾਹੇ ਪੰਜਾਬ ਦੇ ਆਮ ਲੋਕ ਸਧਾਰਨ ਲੋਕ ਆ ਜਾਣ ਜਾਂ ਪੰਜਾਬ ਦੇ ਜਿਹੜੇ ਕਿਸਾਨ ਆ ਜਾਣ, ਉਹਨਾਂ ਦੀ ਜਿਹੜੀ ਮੁੜਕਿੜ ਕੇ ਜਿਹੜੀ ਸੂਈ ਆ ਉਹ ਉੱਥੇ ਆ ਕੇ ਕਰ ਉਹਨਾਂ ਨੇ ਖੜੀ ਕਰਤੀ। ਉਹਨਾਂ ਨੇ ਪੁਲਿਸ ਵਿਭਾਗ ਦੇ ਵਿੱਚ ਅਸਾਮੀਆਂ ਦੀ ਗੱਲ ਕੀਤੀ ਆ ਕਿ ਪਹਿਲਾਂ ਹੀ ਬਹੁਤ ਜ਼ਿਆਦਾ ਅਸਾਮੀਆਂ ਉਹਨਾਂ ਉੱਪਰ ਨਵੀਂ ਭਰਤੀ ਆ ਜਿਹੜੀ ਆਉਣ ਵਾਲੇ ਸਮਿਆਂ ਦੇ ਵਿੱਚ ਰੋਕ ਲਾਈ ਜਾਵੇ। ਇਸੇ ਤਰ੍ਹਾਂ ਦੇਖੋ 200 ਰੁਪਈਆ ਇੱਕ ਪ੍ਰੋਫੈਸ਼ਨਲ ਭੱਤਾ ਜਿਹੜਾ ਪ੍ਰੋਫੈਸ਼ਨਲ ਟੈਕਸ ਆ ਉਹ ਲੋਕਾਂ ਪਰ ਲਾਇਆ ਹੋਇਆ, ਹਰੇਕ ਬੰਦੇ ਪਰ ਲਾਇਆ ਜਿਹੜਾ ਪੰਜਾਬ ਦਾ ਜਿਹੜਾ ਉਹ 200 ਰੁਪਈਆ ਟੈਕਸ ਦੇ ਰਿਹਾ। ਪਹਿਲੀ ਗੱਲ ਤਾਂ ਕਾਣੀ ਵੰਡ ਉਹੀ ਆ ਵੀ ਉਹਦੇ ਵਿੱਚ ਇੱਕ ਗਰੀਬ ਜਿਹੜਾ ਦਰਜਾ 4 ਤੋਂ ਲੈ ਕੇ ਜਿਹਦੀ ਚੰਗੀ ਤਨਖਾਹ ਹੈਗੀ ਆ ਉਹ ਤੋਂ ਲੈ ਕੇ ਮੁੱਖ ਸਕੱਤਰ ਤੱਕ, ਜਾਂ ਤੁਸੀਂ ਇਹ ਕਹਿ ਲਓ ਵੀ ਇੱਕ ਕਲਰਕ ਤੋਂ ਲੈ ਕੇ ਮੁੱਖ ਮੰਤਰੀ ਤੱਕ ਜਾਂ ਮੁੱਖ ਸਕੱਤਰ ਤੱਕ ਸਾਰੇ 200 ਰੁਪਈਆ ਦਿੰਦੇ ਆ। ਕੋਈ ਇਹਦੇ ਮਤਲਬ ਜਿਹੜਾ ਚੌਥੇ ਦਰਜੇ ਤੀਜੇ ਦਰਜੇ 'ਤੇ ਕੰਮ ਕਰ ਰਿਹਾ ਉਹ ਵੀ 200 ਰੁਪਈਆ ਦੇ ਰਿਹਾ, ਅਤੇ ਜਿਹੜਾ ਲੱਖਾਂ ਰੁਪਏ 'ਤੇ ਕੰਮ ਕਰ ਰਿਹਾ ਉਹ ਵੀ 200 ਰੁਪਈਆ ਟੈਕਸ ਦਿੰਦਾ। ਪਹਿਲੀ ਗੱਲ ਤਾਂ ਕਾਣੀ ਵੰਡ ਇੱਥੇ ਹੀ ਹੋਈ ਆ। ਚਲੋ ਉਹਦੇ ਵਿੱਚ ਇਹ ਆਪਣਾ ਹਵਾਲਾ ਦੇਈ ਜਾਂਦੇ ਆ ਕਿ ਉਹ ਕਾਨੂੰਨ ਇੱਦਾਂ ਦਾ ਬਣਿਆ ਹੋਇਆ ਕਿ ਉਹ 2000 ਰੁਪਈਏ ਤੋਂ ਵੱਧ ਤੁਸੀਂ ਟੈਕਸ ਦੀ ਵਸੂਲੀ ਨਹੀਂ ਕਰ ਸਕਦੇ ਪ੍ਰੋਫੈਸ਼ਨਲ ਟੈਕਸ ਦੀ। ਵੀ ਜੇ ਠੀਕ ਆ 2000 ਤੋਂ ਵੱਧ ਤੁਸੀਂ ਟੈਕਸ ਦੀ ਵਸੂਲੀ ਨਹੀਂ ਕਰ ਸਕਦੇ, ਘੱਟ ਤਾਂ ਕਰ ਸਕਦੇ ਆ ਨਾ, ਉਹਦੇ ਵਿੱਚ ਤੁਸੀਂ ਦੀਪਕੀ ਦੇਖੋ ਵੀ ਲੇਅਰ ਬਣਾ ਦਿਓ ਵੀ ਜਿਹੜੇ ਦਰਜਾ 4 ਆ ਜਾਂ ਦਰਜਾ ਜਿਹੜੇ 3 ਆ ਜਾਂ ਦਰਜਾ 2 ਆ ਉਹਨਾਂ ਤੋਂ ਇਹ ਲਿੱਤੇ ਜਾਣਗੇ। ਵੱਡਿਆਂ 'ਤੇ ਤੁਸੀਂ ਜਿਹੜੇ IAS ਅਫਸਰ ਆ ਜਾਂ IAS ਅਫਸਰ ਆ, IPS ਅਫਸਰ ਆ, PCS ਅਫਸਰ ਆ, ਮੁੱਖ ਮੰਤਰੀ ਆ ਜਾਂ ਮੰਤਰੀ, ਉਹਨਾਂ 'ਤੇ 2 ਸਾਲ ਲੈ ਲਓ, ਬਾਕੀਆਂ ਦਾ ਘਟਾ ਦਿਓ। ਉਹ ਵੀ ਨਹੀਂ, ਉਹ ਵੀ ਉਹਨਾਂ ਨੇ ਸਿਫਾਰਸ਼ ਕੀਤੀ ਹੈ ਕਿ 20,000 ਰੁਪਈਆ ਜਿਹੜਾ ਉਹਦੇ ਵਿੱਚ ਤੁਸੀਂ ਇਹਨੂੰ ਵਧਾ ਸਕਦੇ ਆ, ਅਤੇ ਨੇਚਰਲੀ ਆ ਵੀ ਉਹ ਸਰਕਾਰ ਕਿਤੇ ਨਾ ਕਿਤੇ ਵਧਾਊਂਗੀ ਉਹਦੇ ਵਿੱਚ। ਅਤੇ ਜਿਹੜੀ ਬਿਜਲੀ ਆ ਕਿਸਾਨਾਂ ਨੂੰ ਦਿੱਤੀ ਜਾ ਰਹੀ ਆ, ਵੱਡੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਆ, ਉਹਦੇ ਪਰ ਵੀ ਉਹਨਾਂ ਨੇ ਕਿਹਾ ਵੀ ਜਿਹੜੇ ਇਹਦੇ ਪਰ ਕੱਟ ਲਾਉਣੀ, ਬੜੇ ਕਿਸਾਨਾਂ ਨੂੰ ਤਾਂ ਕੱਟ ਲੱਗ ਸਕਦਾ ਕੋਈ ਬੜੀ, ਅਤੇ ਉਹਦਾ ਨੁਕਸਾਨ ਛੋਟੇ ਨੂੰ ਤਾਂ ਨਾਲੇ ਉਹਨਾਂ ਦਾ ਇਕੱਠਾ ਹੀ ਕਰਨਾ ਇਹਨਾਂ ਨੇ ਜੇ ਕਰਨਾ। ਫਿਰ ਮੈਨੂੰ ਦੇਖੋ ਅਸਲ ਵਿੱਚ ਕਿਆ ਹੋ ਰਿਹਾ ਜੀ, ਹੁਣ ਨਾ ਗਰੀਬ ਜਿਹੜਾ ਛੋਟਾ ਕਿਸਾਨ ਆ ਉਹ ਪਿਸ ਰਿਹਾ, 5 ਏਕੜ ਤੱਕ ਦਾ ਜਿਹੜਾ ਕਿਸਾਨ ਆ ਉਹ ਪਿਸ ਰਿਹਾ, ਪਰ ਫਾਇਦਾ ਜਿਹੜਾ ਉਹ ਵੱਡੇ ਲੋਕਾਂ ਨੂੰ ਹੋ ਰਿਹਾ। ਪਰ ਨੌ ਗੱਲ ਕੀਤੀ ਜਾ ਰਹੀ ਹੈ ਕਿਸਾਨੀ ਦੀ, ਗੱਲ ਕੀਤੀ ਜਾ ਰਹੀ ਆ ਕਿਸਾਨ ਦੀ, ਗੱਲ ਕੀਤੀ ਜਾਂਦੀ ਆ, ਇਸ ਕਰਕੇ ਜਦ ਰੌਲਾ ਪੈਂਦਾ ਉਹ ਫਿਰ ਸਾਰੇ ਇਕੱਠੇ ਹੋ ਜਾਂਦਾ ਵੀ ਕਿਸਾਨਾਂ ਪਰ ਇਹ ਜਿਹੜਾ ਕੱਟ ਲੱਗਣ ਜਾ ਰਿਹਾ। ਹੁਣ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਹਿ ਤਾ ਵੀ ਜੇ ਉਹਦੇ ਪਰ ਕੱਟ ਲਾਉਣ ਦੀ ਕੋਸ਼ਿਸ਼ ਕੀਤੀ, ਸਬਸਿਡੀ ਬੰਦ ਕਰਨ ਦੀ ਕੀਤੀ, ਅਸੀਂ ਜਿਹੜਾ ਹੱਲਾ ਬੋਲ ਸ਼ੁਰੂ ਕਰਾਂਗੇ ਉਹ ਦਲੋਂ ਕਰਾਂਗੇ। ਕੈਪਟਨ ਅਮਰਿੰਦਰ ਸਿੰਘ ਸੈਟਿਸਫਾਈ ਕਰ ਚੁੱਕੇ ਆ, ਆਪਣਾ ਬਿਆਨ ਦੇ ਚੁੱਕੇ, ਉਹਨਾਂ ਨੂੰ ਪਤਾ ਵੀ ਇਹਨਾਂ ਵਿਰੋਧ ਖੜਾ ਹੋ ਜੂਗਾ ਵੀ ਜਿੰਨਾ ਚਿਰ ਤੱਕ ਮੇਰੀ ਸਰਕਾਰ ਆ ਉਨਾ ਚਿਰ ਤੱਕ ਇਹ ਬੰਦ ਨਹੀਂ ਹੋਵੇਗੀ। ਉਹ ਤੋਂ ਇਲਾਵਾ ਤੁਸੀਂ ਦੇਖੋ ਫਿਰ ਉਹਨਾਂ ਨੇ ਜਿਹੜਾ ਮੋਬਾਈਲ ਭੱਤਾ ਦਿੱਤਾ ਉਹਦੀ ਵੀ ਗੱਲ ਕੀਤੀ ਆ, ਹੋਰ ਕਈ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਸਿਫਾਰਸ਼ਾਂ ਕੀਤੀਆਂ ਵੀ ਇਹ ਨਹੀਂ ਹੋਣਾ ਚਾਹੀਦਾ। ਹੁਣ ਮੁਲਾਜ਼ਮ ਇਸ ਗੱਲ ਤੋਂ ਵਿਰੋਧ ਕਰ ਰਹੇ ਨੇ ਦੀਪਕ ਜੀ ਕਿ ਉਹਨਾਂ ਦਾ ਤਾਂ ਜਿਹੜਾ 1500 ਰੁਪਈਆ 150 ਰੁਪਈਆ ਮੋਬਾਈਲ ਭੱਤਾ ਉਹ ਵੀ ਉਹਨਾਂ ਨੂੰ ਦਿਖ ਰਿਹਾ ਰਿਪੋਰਟ ਨੂੰ।
जिहड़े विधायक 1500-15000 रुपया ले रहे आ महीने दा, उहदे बारे आलू वालिया दी रिपोर्ट दे विच कोई जिक्र नहीं। हर महीने 15000 रुपया मोबाइल पत्ता, होर भी पत्ते इदां ही होणगे एमएलएन दे, टेलीफोन पत्ता दित्ता जा रहा है एमएलएन नूं, होर भी वड्डे पत्ते वड्डियां तनखाहां मिलदियां होणगियां। बिलकुल जी, मैं तुहानूं उही डिटेल च दसणा, उहदे बारे आलू वालिया ने अपनी रिपोर्ट दे विच कोई जिक्र नहीं कीता। एक अफसर है जिहड़ा आईएएस अफसर आ जां पीसीएस, ज़्यादातर आईएएस जां अफसर दीआं गल्लां आपां करदे आ, उहदे विच जे इक उहदे कोल चार्ज आ विभाग दा जां इक तों वाधू चार्ज आ, जिन्ने विभाग आ उन्ने विभागां दीआं गड्डियां वरतदा है, ਉਹ ਆਲੂ ਵਾਲਿਆਂ ਨੂੰ ਆਪਣੀ ਰਿਪੋਰਟ 'ਚ ਨਹੀਂ ਦਿਖਿਆ। ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿਹੜਾ 10,300 ਰੁਪਏ ਬੇਸਿਕ ਪੇ ਪਰ ਬੰਦਾ ਕੰਮ ਕਰਦਾ, ਜਿਹੜੀ ਨਵੀਂ ਭਰਤੀ ਹੋ ਰਹੀ ਆ ਉਹ 10,300 ਪਰ ਕਰ ਰਿਹਾ ਤੇ 3 ਸਾਲ ਕਰਨਾ ਉਹਨੇ ਕੰਮ ਕਰਨਾ, ਜਾਂ ਡੀਸੀ ਰੇਟ ਪਰ ਕਰ ਰਿਹਾ ਪੰਜਾਬ ਦੇ ਵਿੱਚ ਉਹਦਾ ਕਰ ਰਿਹਾ। ਜਿਹੜੇ ਪੰਜਾਬ ਦੇ ਆਈਏਐਸ ਅਫਸਰ ਆ ਜਿਨ੍ਹਾਂ ਨੇ ਆਪਣੇ ਘਰ ਕੁੱਕ ਰੱਖੇ ਹੋਏ ਆ ਰੋਟੀ ਪਕਾਉਣ ਵਾਸਤੇ ਜਾਂ ਸੇਵਾ ਕਰਨ ਵਾਸਤੇ, ਉਹਨੂੰ 18,000 ਰੁਪਇਆ ਦੇ ਰਿਹਾ ਜੀ। ਉਹ ਆਲੂ ਵਾਲਿਆਂ ਨੂੰ ਆਪਣੀ ਰਿਪੋਰਟ 'ਚ ਨਹੀਂ ਦੇਖਿਆ ਵੀ ਉਹ 18,000 ਕਿਸ ਮਕਸਦ ਵਾਸਤੇ ਦਿੱਤਾ ਜਾ ਰਿਹਾ, ਜਾਂ ਸਰਕਾਰੀ ਖਜ਼ਾਨੇ 'ਚ ਜਾ ਰਿਹਾ, ਉਹ ਸਰਕਾਰੀ ਖਜ਼ਾਨੇ 'ਚ ਜਾ ਰਿਹਾ। ਜਿਹੜੀ ਸਰਕਾਰੀ ਖਜ਼ਾਨੇ 'ਚ ਜਾ ਰਿਹਾ ਉਹਦੇ ਵਿੱਚ ਸਭ ਤੋਂ ਵੱਡਾ ਨਕੂਨਾ ਇਹ ਆ ਉਹ 18,000 ਇੱਕ ਆਈਏਐਸ ਅਫਸਰ ਨੂੰ ਦਿੱਤਾ ਜਾ ਰਿਹਾ, ਉਹ ਅੱਗੇ 12,000 ਦਿੰਦਾ, 10,000 ਦਿੰਦਾ, 14,000 ਦਿੰਦਾ, 18 ਦਾ 18 ਦਿੰਦਾ, ਪਤਾ ਹੀ ਨਹੀਂ ਉਹ ਕਿਸੇ ਨੂੰ ਪਤਾ ਨਹੀਂ, ਉਹਦੀ ਕੋਈ ਚੈਕਿੰਗ ਨਹੀਂ ਹੈਗੀ। ਉਹ ਤਾਂ ਉਹਨਾਂ ਨੇ 18,000 ਇੱਕ ਆਈਏਐਸ ਅਫਸਰ ਨੂੰ ਦੇ ਦਿੱਤਾ ਵੀ ਅਸੀਂ ਤੈਨੂੰ ਉੱਕਾ ਬੁੱਕਾ ਦੇ ਰਿਹਾ। ਹੁਣ ਉਹਦੇ ਵਿੱਚ ਵੀ ਰਿਪੋਰਟਾਂ ਇਹ ਆ ਰਹੀਆਂ ਵੀ ਕੱਟ ਲੱਗ ਰਿਹਾ, 18 ਤਾਂ ਕੋਈ ਦੇ ਨਹੀਂ ਰਿਹਾ, ਇਹ ਕਿਸ ਹਿਸਾਬ ਨਾਲ ਦਿੱਤਾ ਜਾ ਰਿਹਾ? ਬਿਲਕੁਲ ਬਿਲਕੁਲ, ਜਦੋਂ ਤੁਸੀਂ ਖਜ਼ਾਨਾ ਖਾਲੀ ਹੋਣ ਦੀਆਂ ਗੱਲਾਂ ਕਰਦੇ ਆ, ਆਰਥਿਕ ਪੋਜੀਸ਼ਨ ਪਤਲੀ ਹੋਣ ਦੀ ਗੱਲ ਕਰਦੇ ਆ, ਤੁਹਾਡੇ ਜਿਹੜੇ ਆਈਏਐਸ ਅਫਸਰ ਆ ਬੈਠ ਕੇ ਪਾਲਿਸੀਆਂ ਬਣਾਉਂਦੇ ਆ, ਨੀਤੀਆਂ ਬਣਾਉਂਦੇ ਆ ਵੀ ਇਹ ਹੋਣਾ ਚਾਹੀਦਾ, ਉਹ ਫਿਰ ਜਾਂ ਨੀਤੀਆਂ ਬਣਾਉਂਦੇ ਆ, ਤੁਸੀਂ ਲੋਕਾਂ ਪਰ ਤਾਂ ਗੜਾਸਾ ਚਲਾ ਰਹੇ ਆ, ਖੁੱਡਾ ਗੜਾਸਾ ਮਾਰ ਰਿਹਾ, ਆਪ ਤੁਸੀਂ ਐਨ ਪੂਰਾ ਫਲ ਫੁੱਲ ਰਹੇ ਆ ਜੀ। ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਮੁਲਾਜ਼ਮ ਆ ਉਹਨਾਂ ਦਾ ਜਿਹੜਾ ਗੁੱਸਾ ਗਿਲਾ ਸ਼ਿਕਵਾ ਹੈ ਉਹ ਕਿਤੇ ਨਾ ਕਿਤੇ ਜਾਇਜ਼ ਹੀ ਆ। ਲੋਕਾਂ ਦਾ ਜਿਹੜਾ ਗੁੱਸਾ ਉੱਠ ਰਿਹਾ, ਲੋਕਾਂ 'ਚ ਰੋਹ ਆ ਰਿਹਾ, ਉਹਨਾਂ ਦਾ ਵੀ ਕਿਤੇ ਨਾ ਕਿਤੇ ਬਿਲਕੁਲ ਜਾਇਜ਼ ਆ ਕਿ ਇਹ ਕਾਣੀ ਵੰਡ ਹੋ ਰਹੀ ਆ। ਅਤੇ ਨਾਲ ਦੀ ਨਾਲ ਮੁਲਾਜ਼ਮ ਇਹ ਗੱਲ ਕਰੇ ਵੀ ਸਾਡੀ ਆ ਤੁਹਾਨੂੰ ਮਹਿੰਗਾਈ ਭੱਤਾ ਦਿਖ ਰਿਹਾ, ਸਾਡੀ ਵਰਦੀ ਭੱਤਾ ਦਿਖ ਰਿਹਾ, ਹੋਰ ਦਿਖ ਰਿਹਾ। ਜਿਹੜੇ ਇੱਕ MLA ਆ 3 ਪੈਨਸ਼ਨਾਂ ਲੈ ਰਿਹਾ, 4 ਪੈਨਸ਼ਨਾਂ ਲੈ ਰਿਹਾ, 5 ਪੈਨਸ਼ਨਾਂ ਲੈ ਰਿਹਾ, ਉਹ ਤੁਹਾਨੂੰ ਕੁਛ ਨਹੀਂ ਦਿਖ ਰਿਹਾ। ਉਹ ਆਲੂ ਵਾਲੇ ਸਾਹਿਬ ਨੇ ਉਹ ਵੀ ਉਹਦੇ ਬਾਰੇ ਉਹਨਾਂ ਨੇ ਕੁਝ ਨਹੀਂ ਕੀਤਾ ਵੀ ਕਿਵੇਂ ਕੱਟ ਲੱਗਣਾ ਚਾਹੀਦਾ। ਹਾਂ, ਦੂਸਰੀ ਰਿਪੋਰਟ ਆਉਣੀ ਆ, ਉਹਦੇ ਵਿੱਚ ਪਾਰਸ ਕਿਆ ਕਰਦੇ ਆ, ਕਿਵੇਂ ਕਰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਉਹਦੇ 'ਚ ਕਿਵੇਂ ਕਰਦੇ ਆ। ਪਰ ਪਹਿਲੀ ਜਿਹੜੀ ਰਿਪੋਰਟ ਉਹਨਾਂ ਨੇ ਦਿੱਤੀ ਆ ਉਹਦੇ ਵਿੱਚ ਮੈਨੂੰ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਉਹਦੀਆਂ ਸਿਫਾਰਸ਼ਾਂ ਨੂੰ ਮੰਨਣਗੇ ਨਹੀਂ, ਜਾਂ ਕੁਝ ਕੁ ਨੂੰ ਮੰਨ ਲੈਣਗੇ, ਬਾਕੀਆਂ ਨੂੰ ਛੱਡ ਦੂੰਗੇ ਜਿਹਨਾਂ ਬਹੁਤਾ ਵਿਵਾਦ ਖੜਾ ਨਾ ਹੋਵੇ। ਇਸ ਕਰਕੇ ਜਿਹੜੀ ਉਹ ਰਿਪੋਰਟ ਆ ਉਹਨਾਂ ਨੇ ਆਪਣੀ ਉਹ ਰਿਪੋਰਟ ਤਾਂ ਦੇ ਤੀ, ਕਿਤੇ ਨਾ ਕਿਤੇ ਰਿਪੋਰਟ ਨੂੰ ਲੈ ਕੇ ਜੇ ਉਹ ਲਾਗੂ ਕਰਨ ਦੀ ਕੋਸ਼ਿਸ਼ ਕਰੂੰਗੇ ਤਾਂ ਜ਼ਰੂਰ ਵਿਵਾਦ ਖੜਾ ਹੋਵੇਗਾ। ਵਿਵਾਦ ਇਸ ਕਰਕੇ ਖੜਾ ਹੋਵੇਗਾ ਕਿਉਂਕਿ 2022 ਦੀਆਂ ਚੋਣਾਂ, ਇਸ ਕਰਕੇ ਹਰੇਕ ਜਿਹੜੀ ਪੋਲੀਟੀਕਲ ਪਾਰਟੀ ਹੋਊਗੀ ਉਹ ਆਪਣੇ ਆਪ ਨੂੰ ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਅਦਾਲਤਾਂ ਦਾ, ਮੁਲਾਜ਼ਮਾਂ ਦਾ, ਜਾਂ ਹਰੇਕ ਕੋਈ ਵੀ ਵਰਗ ਹੋਵੇ ਉਹਦੇ ਨੂੰ ਆਪਣੇ ਆਪ ਨੂੰ ਉਹ ਬਣਦਾ ਵੀ ਅਸੀਂ ਤੁਹਾਡੇ ਬਹੁਤ ਹਮਦਰਦੀ ਆ, ਉਹਨਾਂ ਦੀ ਗੱਲ ਚੁੱਕਣ ਦਾ ਯਤਨ ਕਰਨਗੇ ਤਾਂ ਕਿ ਉਹਨਾਂ ਨੂੰ ਕਿਵੇਂ ਨਾ ਕਿਵੇਂ ਆਪਣੇ ਨਾਲ ਲੱਗ ਕੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਉਹ 2022 ਦੇ ਵਿੱਚ ਬਟੋਰੀਆਂ ਜਾ ਸਕਣ। ਬਿਲਕੁਲ, ਸਾਰਾ ਕੁਛ ਲੱਗ ਰਿਹਾ ਕਿ 2022 ਨੂੰ ਧਿਆਨ 'ਚ ਰੱਖ ਕੇ ਹੀ ਆ ਸਰਕਾਰ ਦਾ, ਜਿਵੇਂ ਛਿੱਬਰ ਭਾਅ ਜੀ ਉਹਨਾਂ ਦਾ ਕਹਿਣਾ ਕਿ ਸਰਕਾਰ ਦਾ ਖਜ਼ਾਨਾ ਤਾਂ ਖਾਲੀ, ਆਰਥਿਕ ਤੌਰ 'ਤੇ ਪੰਜਾਬ ਖਾਸਾ ਪਛੜਿਆ ਹੋਇਆ, ਪਰ 2022 ਨੂੰ ਧਿਆਨ 'ਚ ਰੱਖ ਕੇ ਸਰਕਾਰ ਨੇੜੇ ਜਾ ਕੇ ਕਿਤੇ ਨਾ ਕਿਤੇ ਸਮਝੌਤਿਆਂ ਦੇ ਰਾਹ ਵੀ ਪਏਗੀ, ਮੁਲਾਜ਼ਮਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਵੀ ਕਰੇਗੀ, ਉਹਨਾਂ ਨਾਲ ਵੱਡੇ ਵਾਅਦੇ ਵੀ ਕਰ ਸਕਦੀ ਆ। ਪਰ ਜਿਹੜਾ ਪੰਜਾਬ ਦੇ ਵਿੱਚ ਇੱਕ ਪਾਸੇ ਮੌਜੂਦਾ ਮੁਲਾਜ਼ਮ ਨੇ ਜਿਹੜੇ ਸਰਕਾਰ ਨਾਲ ਅੱਡਾ ਲੈ ਰਹੇ, ਦੂਏ ਪਾਸੇ ਬੇਰੁਜ਼ਗਾਰ ਨੇ ਜਿਹਨਾਂ ਨੂੰ ਆਸ ਸੀਗੇ ਰੁਜ਼ਗਾਰ, ਕੀ ਰੁਜ਼ਗਾਰ 'ਤੇ ਕਿੰਨਾ ਕੁ ਅਸਰ ਪੈਣ ਵਾਲਾ, ਕੀ ਰੁਜ਼ਗਾਰ ਜਾਂਦੇ ਜਾਂਦੇ ਸਰਕਾਰ ਦੇਵੇਗੀ, ਕਿ ਇਹਦੇ ਲਈ ਵੀ ਅਗਲਾ ਵਾਅਦਾ, ਜਿਵੇਂ ਹਰ ਵਾਰ ਨਰਿੰਦਰ ਮੋਦੀ ਕਹਿੰਦੇ ਨੇ ਕਿ ਇਸ ਵਾਰ ਕਿਸਾਨਾਂ ਦੀ ਆਮਦਨ ਦੁੱਗਣੀ, ਉਹ ਦੁੱਗਣੀ ਕਦੇ ਨਹੀਂ ਹੋਈ ਪਰ ਵਾਅਦੇ ਚੱਲਦੇ ਰਹੇ, ਉਸੇ ਤਰ੍ਹਾਂ ਦਾ ਵਾਅਦਾ ਪੰਜਾਬ ਦੇ ਵਿੱਚ ਵੀ। ਅਤੇ ਆਲੂ ਵਾਲੀ ਦੀ ਰਿਪੋਰਟ ਕਿੰਨੀ ਕੁ ਕੇਂਦਰ ਦੀਆਂ ਨੀਤੀਆਂ ਨਾਲ ਮੇਲ ਖਾਂਦੀ ਹੈ, ਇਹਦੇ ਪਰ ਵੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਸਮਾਂ ਛੋਟਾ ਜਿਹਾ ਇੱਕ ਬ੍ਰੇਕ ਦਾ, ਬ੍ਰੇਕ ਲਈ ਰੁਕਾਂਗੇ, ਹੁਣੇ ਪਰਤਦੇ ਹਾਂ, ਤੁਸੀਂ ਵੇਖਦੇ ਰਹੋ ਵਿਜ਼ਨ ਪੰਜਾਬ ਟੀਵੀ। ਵਿਜ਼ਨ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਚਰਚਾ ਦਾ ਮੁੱਦਾ ਜੀ, ਇੱਕ ਵਾਰ ਫਿਰ ਸਵਾਗਤ ਹੈ ਜੀ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਸਰਕਾਰ ਦੀ ਅਤੇ ਪੰਜਾਬ ਸਰਕਾਰ ਨਾਲ ਮੁਲਾਜ਼ਮਾਂ ਦਾ ਜੋ ਪਾੜਾ ਵੱਧਦਾ ਜਾ ਰਿਹਾ, ਉਸ ਗੱਲ ਨੂੰ ਲੈ ਕੇ ਮੁਲਾਜ਼ਮਾਂ 'ਚ ਰੋਸ ਹੈ ਕਿ ਸਾਡੇ ਉੱਤੇ ਕੱਟ ਅਤੇ ਆਪ ਗੱਫੇ ਛੱਕ ਰਹੇ ਨੇ, ਚਾਹੇ ਵੱਡੇ ਅਫਸਰ ਹੋਣ ਅਤੇ ਚਾਹੇ ਉਹਦੇ ਵਿੱਚ ਸਾਡੇ ਰਾਜਨੀਤਿਕ ਲੀਡਰ ਹੋਣ। ਪਰ ਪੰਜਾਬ ਦੇ ਵਿੱਚ ਇੱਕ ਨੌਜਵਾਨ ਪੀੜ੍ਹੀ ਜਿਹੜੀ ਰੁਜ਼ਗਾਰ ਦੀ ਆਸ ਨਾਲ ਸੀ, ਜਿਹਨੂੰ ਆਸ ਸੀ ਕਿ ਕੈਪਟਨ ਅਮਰਿੰਦਰ ਹੋਰਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਅਮਰਿੰਦਰ ਸਿੰਘ ਇਹ ਵਾਅਦੇ ਕਰਕੇ ਆਏ ਸੀ ਕਿ ਘਰ ਘਰ ਰੁਜ਼ਗਾਰ ਦੇਵਾਂਗੇ। ਸੋ ਉਹ ਵਾਅਦਾ ਕਿੱਥੇ ਖੜ੍ਹਾ ਅੱਜ,
मौजूदा मुलाजम ही तसली नहीं प्रगट पा रहे, मौजूदा मुलाजम का ही भरोसा नहीं सरकार जित पा रही, तो पंजाब के नौजवानों रुजगार की लगता शिब्बर जी कि घर घर रुजगार पहुँच जाएगा? मेले लाने की गल सरकार हुण भी कर रही है। देखो दीपक जी, थोड़े याद होगा जदों 2017 दी चोणां सीगियां तां जिन्हां नूं बहुत बड़ा माहर मन्निया जांदा है भी मैनेजमेंट करन दा, जिहड़ा पी के आ प्रशांत किशोर, उन्हें पंजाब दे विच कैप्टन अमरिंदर सिंह दी 10 सालां तों जिहड़ी कांग्रेस आ उह हाशिए पर गई हुई सी, उहनूं सरकार बनाउण वास्ते बहुत ज़्यादा वादे करवाते, जिहदे विच नौजवानों मोबाइल देने की गल होगी, घर घर रुजगार देने की गल होगी, पता नहीं की वादे किए, बहुत ज़्यादा वादे किए उन्हें। कैप्टन अमरिंदर सिंह की जी गल की घर घर रुजगार वाली गल, ये हूँ आज़ादी दिवस के दौरान भी जो इन्होंने अपने भाषण दिता या हो उत्थे अपना बयान दिता, उहदे विच भी कैप्टन अमरिंदर सिंह ने 6 लाख नौजवानों रुजगार देने की गल की है भी असं आने वाले दिनों जो 1.5 साल आ देवे। गल तुसी जिहड़ा 3.5 साल का समय वह तो तुसी लगा लिया इदां ही रौला रप्पा पा के गल्लां बातां मार के एक दूजे की बयानबाजी करके, हुण 1.5 साल के बिच तुसी किवें तुसी 6 लाख लोगों को रुजगार दे दोगे? हालांकि बिच इन्हां ने रौला पाया भी असी कॉलेजों के जाके या प्राइवेट यूनीवर्सिटियां के जाके रुजगार मेले लाए आ, वो रुजगार मेले तो जिहड़े संबंधित जिहड़े टैक्नीकल कॉलेज आ वह तो पहला भी लगते लगते उत्थे तो पहला भी कंपनी जान लगे बस बस गल यह हुई भी उन्होंने जाके अपना जानी कि पंजाब सरकार का तुम पट्टा ला लिया, थोड़े दो अफसर चले गए, दो थोड़े चार पोलीटिकल लोग चले गए, कोई मंत्री चले गया, उन्हें बना के तुम अपना पट्टा ला के अपनी गल कर लगे। ये तो कोई पहला नवी गल नहीं, तो पहला भी हो रही थी। गल तो यह भी तुम सरकारी नौकरियां दतियां कि नहीं दतिया, वो तुम दे नहीं रहे, उल्टा तुम कट मारन जा रहे हैं। हुण यह लख जिहड़ियां कह रहे भी असीं लख सरकारी नौकरियां देणियां, 5 लख प्राइवेट देंगे, प्राइवेट दे विच तुसीं किवें दावा कर सकदे हो तुहाडा की योगदान होया? दीपक जी अज तुसीं आ जी, तुसीं अपने चैनल दे विच आ जी, तुसीं 10 बंदिआं नूं रखो, 12 नूं रखो, 8 नूं रखो जी, लोड अनुसार तुसीं अपना रखोगे जी, उह च सरकार दा क्या योगदान आ जी? बिल्कुल, जां तां सरकार इह गल कहे भी असीं आ फैक्टरी खोलाई आ, नवीं नवीं कंपनी आई आ, नवा कोई प्लांट आया, उहदे विच पंजाब दे जिहड़े इन्ने नौजवान रखे जाणगे असीं करवा रहे आ, ਉਹ ਸਾਡਾ ਆ ਹਿੱਸਾ ਹੋਊਗਾ, ਅਸੀਂ ਕੰਪਨੀ ਨੂੰ ਰਿਆਤ ਦੇ ਰਹੇ ਹਾਂ, ਇਸ ਲਈ ਸਾਡੇ ਕਹਿਣ ਤੇ ਰੱਖੇ ਜਾਣਗੇ, ਸਾਡੇ ਕਹਿਣ ਤੇ ਰੱਖੇ ਜਾਂਦੇ ਹੋਵੇ, ਉਹ ਤਾਂ ਗੱਲਾਂ ਹੋਣਗੀਆਂ। ਇਹ ਸਾਰੀਆਂ ਦੇਖੋ ਲੋਕ ਦਿਖਾਵਾ, ਲੋਕਾਂ ਨੂੰ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਮੈਨੂੰ ਨਹੀਂ ਲੱਗਦਾ ਵੀ 1.5 ਸਾਲ ਦੇ ਵਿੱਚ ਜਿਹੜੀਆਂ 6 ਲੱਖ ਨੌਕਰੀਆਂ ਇਹ ਦੇ ਦੇਣਗੇ ਜੀ। ਜੇ ਮੰਨ ਲਓ ਚੋਣਾਂ ਦੇ ਨੇੜੇ ਆ ਕੇ ਕਿਤੇ ਧੜਾ ਧੜ ਭਰਤੀ ਕਰ ਵੀ ਦਿੱਤੀ, ਭਰਤੀ ਵੀ ਕੇ ਕਾਗਜ਼ ਦੇਣੇ ਆ, ਕਾਗਜ਼ ਦੇਣੇ ਆ, ਤਾਂ ਆਉਣ ਵਾਲੀ ਸਰਕਾਰ ਦੇ ਵਿੱਚ ਜਦੋਂ ਨਵੀਂ ਸਰਕਾਰ ਬਣੂਗੀ ਉਦੋਂ ਆ ਕੇ ਫਿਰ ਪੰਗਾ ਪੈ ਜੂਗਾ। ਹੁਣ ਮੇਰੇ ਗੱਲ ਯਾਦ ਆ ਕਿ ਪਿਛਲੀ ਸਰਕਾਰ ਦੇ ਦੌਰਾਨ IIT ਜਿਹੜੀਆਂ ਹੈਗੀਆਂ ਆਪਣੀਆਂ ਤਕਨੀਕੀ ਜਿਹੜੀਆਂ ਸੰਸਥਾਵਾਂ ਨੇ, ਬਹੁਤ ਤਕਨੀਕੀ ਸੰਸਥਾਵਾਂ, ਇਹਨਾਂ ਦੇ ਵਿੱਚ ਕਈ ਤਰ੍ਹਾਂ ਦੇ ਭਰਤੀ ਆ ਜਿਹੜੀ ਪਿਛਲੀ ਸਰਕਾਰ ਕਰ ਗਈ ਜੀ, ਪਿਛਲੀ ਮਿਨਿਸਟਰ ਕਰ ਗਏ, ਪਰ ਉਹਨਾਂ ਬੰਦਿਆਂ ਨੇ 3-3, 4-4 ਮਹੀਨੇ ਕੰਮ ਕਰਿਆ, ਕਿਸੇ ਨੇ 5 ਮਹੀਨੇ, ਕਿਸੇ ਨੇ 4 ਮਹੀਨੇ, ਕਿਸੇ ਨੇ 6 ਮਹੀਨੇ ਜੀ, ਉਹਨਾਂ 5-6 ਮਹੀਨੇ 'ਚ ਕਿਸੇ ਨੂੰ ਤਨਖਾਹ ਨਹੀਂ ਮਿਲੀ, ਜਾਂ ਨਵੀਂ ਸਰਕਾਰ ਆਈ ਨਵੇਂ ਮੰਤਰੀ ਸਾਹਿਬ ਨੇ ਆ ਕੇ ਸਾਰੇ ਬੰਦੇ ਬਾਹਰ ਕੱਢਤੇ, ਅਤੇ ਉਹਨਾਂ ਦੇ ਜਿਹੜੇ 5-5, 6-6 ਮਹੀਨੇ ਲੱਗੇ ਉਹ ਵਿਚਾਰਿਆਂ ਦੇ ਇੱਦਾਂ ਹੀ ਗਏ। ਇਹ ਵੀ ਖਤਰਾ, ਠੀਕ ਆ, ਇਹ ਵੀ ਖਤਰਾ ਵੀ ਤੁਸੀਂ ਉਹਨਾਂ ਨੂੰ ਕਿਵੇਂ ਭਰਤੀ ਕਰਦੇ ਆ ਜਾਂ ਕਿਵੇਂ ਕਰਦੇ ਆ, ਕਿਉਂਕਿ ਉਦੋਂ ਤੁਹਾਨੂੰ ਇਹ ਹੁੰਦਾ ਵੀ ਤੁਸੀਂ ਰੱਖ ਲਓ, ਅਫਸਰ ਸਾਹਿਬ ਵੀ ਕਹਿੰਦੇ ਵੀ ਚਲੋ ਹਲੇ ਰੱਖ ਲਓ, ਵੀ ਉਹਨਾਂ ਨੂੰ ਨਾ ਕੋਈ ਚੰਗੀ ਤਰ੍ਹਾਂ ਕੋਈ ਵਿਭਾਗੀ ਤੌਰ 'ਤੇ ਕੋਈ ਨਿਯਮ ਬਣਾਏ ਜਾਂਦੇ ਆ, ਨਾ ਕੋਈ ਕਾਨੂੰਨ ਬਣਾਇਆ ਜਾਂਦਾ, ਨਾ ਕੋਈ ਚਿੱਠੀ ਪੱਤਰ ਇੱਦਾਂ ਹੁੰਦੀ ਆ, ਉਹਨੂੰ ਲੱਗਦਾ ਕਿ ਇੱਕ ਵਾਰ ਪੈਰ ਫਸ ਗਿਆ ਸ਼ਾਇਦ ਹੁਣ ਹੋਈ ਸ਼ਾਇਦ ਮੈਂ ਦੁਬਾਰਾ ਪੱਕਾ ਹੋ ਜਾਊਂਗਾ। ਉਹ ਇਹ ਬਹੁਤ ਵੱਡੀ ਮਤਲਬ ਲੋਕਾਂ ਨਾਲ ਨੌਜਵਾਨਾਂ ਨਾਲ ਧੋਖਾ ਹੋ ਰਿਹਾ। ਹੁਣ ਇਹਦੇ ਵਿੱਚ ਇਹ ਹੋ ਰਿਹਾ ਵੀ ਦੇਖੋ ਜਿਹੜੇ ਕੱਚੇ ਮੁਲਾਜ਼ਮ ਤੇ ਉਹਨਾਂ ਨੂੰ ਪੱਕਾ ਨਹੀਂ ਕੀਤਾ, ਜਾਂ ਤੁਸੀਂ ਕਹਿੰਦੇ ਅਸੀਂ ਕੱਚੇ ਮੁਲਾਜ਼ਮ ਪੱਕਾ ਨਹੀਂ ਕਰਾਂਗੇ, ਇਹ ਤੁਹਾਡਾ ਵਾਅਦਾ ਤਾਂ। ਹੁਣ ਜਿਹੜੇ ਰੋਡਵੇਜ਼ ਦੇ ਵਿੱਚ 5 ਬੱਸ ਦੇ ਵਿੱਚ 4000 ਦੇ ਕਰੀਬ ਜਿਹੜੇ ਮੁਲਾਜ਼ਮ ਨੇ ਜੀ, ਡਰਾਈਵਰ ਕੰਡਕਟਰ ਅਤੇ ਕੁਝ ਜਿਹੜੇ ਉਹ ਆਪਣੇ ਵਰਕਸ਼ਾਪ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ 25% ਸੈਲਰੀ ਪਰ ਇਹਨਾਂ ਨੇ ਕੱਟ ਲਾ ਤਾ, ਮਤਲਬ ਰੋਕ ਲਈ 25% ਜੀ, ਕਿ ਸਾਡੇ ਜਿਹੜੇ ਆਰਥਿਕਤਾ ਦੀ ਜਿਹੜੀ ਪੋਜੀਸ਼ਨ ਆ ਉਹ ਬਹੁਤ ਖਰਾਬ ਆ, ਇਸ ਕਰਕੇ 5 ਬੱਸ ਦੇ ਕੋਲ ਜਾਣੀ ਕਿ ਫੰਡ ਨਹੀਂ ਹੈਗਾ, ਤੁਹਾਡੀ ਜਿਹੜੀ 25% ਸੈਲਰੀ ਆ ਉਹ ਰੋਕੀ ਜਾਂਦੀ ਆ। ਤੁਸੀਂ ਉਹਨਾਂ ਨੂੰ ਜਿਨ੍ਹਾਂ ਦੀ ਪਹਿਲਾਂ ਹੀ ਤਨਖਾਹ ਹੈ ਜਿਹੜੀ 12000, 11000, 13000, ਉਹਦੇ 'ਚੋਂ ਵੀ ਤੁਸੀਂ ਕੱਟ ਲਾ ਲਿਆ। ਜਦਕਿ ਗੱਲ ਇਹ ਆਈ ਹੈ ਕਿ ਜਿੰਨੀਆਂ 5 ਬੱਸ ਆ ਉਹਨੇ ਸਾਰਾ ਕਮਾ ਕੇ ਪੈਸਾ ਪ੍ਰੋਫਿਟ ਵਿੱਚ ਸੀਗਾ। ਇਹ ਅਫਸਰ ਸਾਈ ਨੇ ਬਹੁਤ ਸਾਰੇ ਜਿਹੜੇ ਅੱਡੇ ਨੇ ਉਹਨਾਂ ਦੇ ਵਿੱਚ ਆਧੁਨਿਕੀਕਰਨ ਦੇ ਨਾਮ ਹੇਠ
करोड़ां रुपये की जानी कि वेस्टेज की आ जिमें एल सी डी लाती कैमरे लाते जी जा जिथे पंप आ जिहड़ा तेल भरने वाले उत्थे कैमरे लाते पता नहीं की कीता जी ओ कर करके जां सफाइयां दे नाम उपर किवें ओ बहुत जिहड़े पैसे आ उहनां दी बर्बादी आ जिहड़ी पिछले साल दे विच तक वी हो सकदा जी। देखो जे जांच होवे ਤੁਸੀਂ ਹੁਣ ਜਿਹੜੀ ਇਹਨਾਂ ਨੇ ਐਲ ਈ ਡੀ ਲਾਈ ਆ ਕਿਤੇ ਐਲ ਈ ਡੀ ਲਾਈ ਆ ਕਿਤੇ ਐਲ ਸੀ ਡੀ ਲਾਈ ਆ ਕਿਤੇ 30,000 ਲਾਈ ਕਿਤੇ ਕੈਮਰੇ ਲਾਏ ਆ ਉਹ ਉਹਦੇ 'ਚ ਹੋਏ ਸਕਦਾ ਜਦੋਂ ਤੁਹਾਨੂੰ ਪਤਾ ਚਾਹੀਦਾ ਤਾਂ ਇਹ ਸੀਗਾ ਵੀ ਜਦੋਂ ਤੁਸੀਂ ਐਫ ਡੀ ਆਈਆਂ ਕਰਾਈਆਂ ਉਹ ਮਹਿਕਮੇ ਮੁਲਾਜ਼ਮਾਂ ਨੇ ਤੁਹਾਨੂੰ ਪੈਸੇ ਕਮਾ ਕੇ ਦਿੱਤੇ ਆ ਤੁਸੀਂ ਉਹਨਾਂ ਦੀ ਐਫ ਡੀ ਆਈਆਂ ਕਰਾਈਆਂ ਕਰੋੜ ਕਰੋੜ ਰੁਪਏ ਦੀਆਂ ਦੋ ਐਫ ਡੀ ਆਈਆਂ ਕਰਵਾਈਆਂ ਉਹ ਐਫ ਡੀ ਆਈ 'ਚ ਤੁਹਾਨੂੰ ਪਤਾ ਵੀ ਅਸੀਂ 3 ਸਾਲ ਵਾਸਤੇ ਸਾਨੂੰ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਪੈਣੀ ਆ 3 ਸਾਲ ਦੀ ਉਹਨਾਂ ਦੀ ਇੰਨੀ ਤਨਖਾਹ ਬਣਦੀ ਆ ਉਹ ਤੁਸੀਂ ਰਾਖਵਾਂ ਰੱਖੋ ਉਹਦੇ ਵਿਆਜ ਨਾਲ ਜਾਂ ਉਹਦੇ ਨਾਲ ਤੁਸੀਂ ਦੇਈ ਚੱਲੋ ਜੀ ਠੀਕ ਆ ਬਾਕੀ ਨੂੰ ਤੁਸੀਂ ਵਰਤੋ ਪਹਿਲ ਤੁਹਾਡੀ ਆਪਣੇ ਮੁਲਾਜ਼ਮ ਨੇ ਜਿਹੜੇ ਤੁਹਾਨੂੰ ਕਮਾ ਕੇ ਦੇ ਰਹੇ ਜਿਹੜੇ ਤੁਹਾਨੂੰ ਕਮਾ ਕੇ ਦੇ ਰਹੇ ਆ ਤੁਹਾਡੇ ਨਾਲ ਕੋਈ ਤੜਕੇ ਨੂੰ 4 ਵਜੇ ਬੱਸ ਚਲਾਉਂਦਾ ਕੋਈ 3 ਵਜੇ ਚਲਾਉਂਦਾ ਕੋਈ ਅੱਧੀ ਰਾਤ ਨੂੰ ਬੱਸ ਚਲਾ ਰਿਹਾ ਆਪਣੀ ਜਾਨ ਜੋਖਮ 'ਚ ਪਾ ਕੇ ਹੁਣ ਕੋਵਿਡ-19 ਦਾ ਹੋਇਆ ਉਹਦੇ 'ਚ ਵੀ ਉਹਨੇ ਬਾਵਜੂਦ ਉੱਥੇ ਤੇ ਤੁਹਾਡੇ ਹੇਮਕੁੰਟ ਸਾਹਿਬ ਤੇ ਬੱਸਾਂ ਦੇ ਵਿੱਚ ਸ਼ਰਧਾਲੂਆਂ ਨੂੰ ਲੈ ਕੇ ਆਇਆ ਉਹ ਤੋਂ ਬਾਅਦ ਐਂਬੂਲੈਂਸਾਂ ਵੀ ਚਲਾ ਰਿਹਾ ਸਭ ਕੁਝ ਕਰ ਰਿਹਾ ਹੁਣ ਤੁਸੀਂ ਉਸ ਮੌਕੇ ਜਦੋਂ ਮੰਦੀ ਵੀ ਪਈ ਹੋਈ ਆ ਨਾਲ ਦੀ ਨਾਲ ਤੁਸੀਂ ਕਰੋਨਾ ਦੇ ਸੰਕਟ ਨਾਲ ਜੂਝ ਰਿਹਾ ਉੱਥੇ ਮੁਲਾਜ਼ਮ ਤੁਹਾਡੀ ਮਤਲਬ ਉਹ ਕਰ ਰਿਹਾ ਮਦਦ ਕਰ ਰਿਹਾ ਤੁਸੀਂ ਉਹਦੇ ਪਰ ਬਹੁਤ ਵੱਡਾ ਜਾਣੀ ਕਿ ਕੱਟ ਲਾਉਣ ਜਾ ਰਹੇ ਆ ਉਹਦੀ ਮਦਦ ਕਰਨ ਦੀ ਬਜਾਏ ਦੇਖੋ ਜੀ ਇਹ ਸਤੰਬਰ ਮਹੀਨਾ ਆਉਣ ਵਾਲਾ ਬਹੁਤ ਮਤਲਬ ਸੰਕਟ ਹੋਵੇਗਾ ਪੰਜਾਬ ਸਰਕਾਰ ਵਾਸਤੇ ਖਾਸ ਕਰਕੇ ਸਿਹਤ ਵਿਭਾਗ ਵਾਸਤੇ ਸਿਹਤ ਵਿਭਾਗ ਦੀਆਂ ਮੈਨੂੰ ਰਾਤ ਹੀ ਕਿਸੇ 'ਤੇ ਪਤਾ ਲੱਗਿਆ ਕਿਉਂਕਿ ਮੈਂ ਵੀ ਉਹ ਸਟੋਰੀ ਕਹਿੰਦਾ 8,000 ਦੇ ਕਰੀਬ ਜਾਣੀ ਕਿ ਇੰਪਲਾਈ ਆ ਜਿਹੜਾ ਉਹ ਸੇਵਾ ਮੁਕਤ ਹੋ ਰਿਹਾ ਸਤੰਬਰ ਦੇ ਵਿੱਚ ਨਹੀਂ ਫਿਰ ਰੋਕਣਗੇ ਉਹਨੂੰ ਹਲੇ ਜਿਹਦੇ ਵਿੱਚ ਵਿਭਾਗ ਦੇ ਡਾਇਰੈਕਟਰ ਤੋਂ ਲੈ ਕੇ ਸਿਵਲ ਸਰਜਨ SMO ਸਪੈਸ਼ਲ ਜਿਹੜੇ ਮਾਹਰ ਨੇ ਉਹਨਾਂ ਤਰ੍ਹਾਂ ਨੂੰ ਲੈ ਕੇ 8,000 ਦਾ ਕਰੋਨਾ ਦਾ ਮਾਮਲੇ ਵਧਣੇ ਆ ਇਹਨਾਂ ਦੇ ਮੁਲਾਜ਼ਮਾਂ ਜਿਹੜੇ ਘਟਣੇ ਆ ਇਸ ਕਰਕੇ ਕਾਫੀ ਆ ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਸਿਹਤ ਮੰਤਰੀ ਹੋਰਾਂ ਨੇ ਨਵੀਂ ਭਰਤੀ ਆ ਜਿਹੜੀ ਉਹ ਖੋਲ੍ਹੀ ਆ ਜਿਹਦੇ ਵਿੱਚ 3800 ਦੇ ਕਰੀਬ ਇਹਨਾਂ ਨੇ ਸਟਾਫ ਦੀ ਭਰਤੀ ਕਰਨੀ ਆ ਉਹ ਸਟਾਫ ਜਿਹੜਾ ਭਰਤੀ ਕਰਨਾ ਉਹ ਕੇਂਦਰੀ ਜਿਹੜਾ 7ਵਾਂ ਪੇ ਸਕੇਲ ਆ ਉਹਦੇ ਹਵਾਲੇ ਨਾਲ ਕਰਨੀ ਆ ਕਿਉਂਕਿ ਸਰਕਾਰ ਫੈਸਲਾ ਕਰ ਚੁੱਕੀ ਹੈ ਵੀ ਜਿਹੜੀ ਨਵੀਂ ਭਰਤੀ ਹੋਣੀ ਆ ਜਿਹੜੀ ਵੀ ਭਰਤੀ ਹੋਊਗੀ ਉਹ ਜਿਹੜਾ ਕੇਂਦਰ ਦਾ 7ਵਾਂ ਪੇ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ ਉਹਦੇ ਮੁਤਾਬਕ ਹੁਣ ਹੋਣੀਆਂ ਇਸ ਕਰਕੇ ਜਿਹੜੀ ਹੁਣ ਤੱਕ ਜਿਹੜੇ ਪੰਜਾਬ ਦੇ ਮੁਲਾਜ਼ਮ ਆ ਪੰਜਾਬ ਦੇ ਮੁਲਾਜ਼ਮ ਹਰਿਆਣੇ ਨਾਲੋਂ ਹਿਮਾਚਲ ਨਾਲੋਂ ਚੰਡੀਗੜ੍ਹ ਨਾਲੋਂ ਜਾਂ ਦੂਜੇ ਰਾਜ ਨਾਲੋਂ ਇਹ ਕਿਹਾ ਜਾਂਦਾ ਵੀ ਵੱਧ ਤਨਖਾਹ ਲੈਂਦੇ ਆ ਅਤੇ ਹੁਣ ਪੰਜਾਬ ਦਾ ਮੁਲਾਜ਼ਮ ਆ ਜਿਹੜਾ ਪੂਰਾ ਕੇਂਦਰ ਦੇ ਨਾਲ ਜੁੜ ਜਾਏਗਾ ਜੋ ਕੇਂਦਰ ਸਰਕਾਰ ਦੇ ਪੱਤੇ ਹੋਣਗੇ ਉਵੇਂ ਉਹਨਾਂ ਨੂੰ ਕੇਂਦਰ ਦੀ ਗੱਲ ਕੀਤੀ ਕਿ ਕੇਂਦਰ ਨਾਲ ਜੁੜ ਰਿਹਾ ਇਹ ਮਨਟੇਕ ਸਿੰਘ ਆਲੂਵਾਲੀਆ ਦੀ ਜਿਹੜੀ ਰਿਪੋਰਟ ਆ ਉਹ ਵੀ ਕੇਂਦਰ ਦੀ ਉਹ ਬੋਲੀ ਬੋਲ ਰਹੀ ਹੈ ਕਿ ਤੁਹਾਨੂੰ ਲੱਗਦਾ ਕਿ ਇੱਕੋ ਸਾਰ ਦੇ ਸੁਰ ਨੇ ਦੇਖੋ ਜਿੰਨੀਆਂ ਭਾਰਤੀ ਕਿਸਾਨ ਯੂਨੀਅਨ ਹੈ ਸਾਰੀਆਂ ਯੂਨੀਅਨ ਆ ਉਹਨਾਂ ਨੇ ਸਾਰਿਆਂ ਨੇ ਇਹੀ ਐਲੀਗੇਸ਼ਨ ਲਾਏ ਨੇ ਜਿਹੜੇ ਮੁਲਾਜ਼ਮ ਸੰਗਠਨ ਨੇ ਉਹ ਵੀ ਇਹੀ ਐਲੀਗੇਸ਼ਨ ਲਾ ਰਹੇ ਨੇ ਕਿ ਜਿਹੜੀਆਂ ਰਿਪੋਰਟਾਂ ਮਤਲਬ ਉਹ ਕੇਂਦਰ ਸਰਕਾਰ ਨੇ 3 ਆਰਡੀਨੈਂਸ ਲਈ ਕਹਿੰਦੇ ਆ ਕਿਤੇ ਨਾ ਕਿਤੇ ਮਨਟੋਕ ਸਿੰਘ ਆਲੂਵਾਲੀਆਂ ਨੇ ਉਹਨਾਂ ਜਿਹੜੀਆਂ ਰਿਪੋਰਟਾਂ ਨੂੰ ਇੱਕ ਤਰ੍ਹਾਂ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਹੈ ਜਿਵੇਂ ਉਹਨਾਂ ਨੇ ਕਿਹਾ ਕਿ ਉਹ ਬਿਜਲੀ ਐਕਟ ਜਿਹੜਾ 2000 ਬਿਜਲੀ ਐਕਟ ਸੋਧ ਕਰਨੀ ਆ ਉਹ ਵੀ ਉਹੀ ਗੱਲ ਕਹਿ ਰਿਹਾ ਵੀ ਜਿਹੜੀਆਂ ਜੇ ਉਹਦਾ ਪ੍ਰਾਈਵੇਟੇਸ਼ਨ ਹੋਣਾ ਬਿਜਲੀ ਬੋਰਡ ਦਾ ਜਾਂ ਪਾਵਰਕੌਮ ਦਾ ਉਹਦੇ ਵਿੱਚ ਜਿਹੜੀ ਕਿਸਾਨਾਂ ਨੂੰ ਮੁਫਤ ਬਿਜਲੀ ਹੈ ਜਾਂ ਕਿਸੇ ਨੂੰ ਵੀ ਥਰਮਲ ਪਲਾਂਟ ਸਰਕਾਰੀ ਬੰਦ ਕਰਨ ਦੀ ਥਰਮਲ ਪਲਾਂਟ ਬੰਦ ਕਰਨ ਦੀ ਉਹਦੇ ਵਿੱਚ ਹੋ ਜਾਣੀ ਉਹੀ ਤਾਂ ਉਹ ਗੱਲ ਕਹਿ ਰਹੇ ਆ ਅਤੇ ਇਹਨਾਂ ਨੇ ਸਿਫਾਰਸ਼ ਕਰਤੀ ਵੀ ਥਰਮਲ ਪਲਾਂਟ ਜਿਹੜਾ ਰੋਪੜ ਆ ਅਤੇ ਲਹਿਰਾ ਮਾਬੂ ਤਾਲਾ ਉਹਨੂੰ ਬੰਦ ਕਰ ਦਿਉ ਫਿਰ ਉਹਦੇ ਵਿੱਚ ਹੈਗਾ ਆ ਇਸੇ ਤਰ੍ਹਾਂ ਉਹਨਾਂ ਨੇ ਮੰਡੀਕਰਨ ਦੀ ਗੱਲ ਕੀਤੀ ਆ ਵੀ ਜਿਹੜਾ ਮੰਡੀਕਰਨ ਆ ਉਹਦਾ ਪ੍ਰਾਈਵੇਟੇਸ਼ਨ ਕੰਮ ਕਰ ਦਿਉ ਉਹ ਤਾਂ ਜਿਹੜਾ ਕੇਂਦਰ ਆਰਡੀਨੇਸ਼ਨ ਲੈ ਕੇ ਆਈ ਆ ਉਹ ਵੀ ਇਹੀ ਗੱਲ ਕਰ ਰਹੇ ਆ ਇਸ ਕਰਕੇ ਕਿਤੇ ਨਾ ਕਿਤੇ ਜਿਹੜੀ ਉਹਦੀ ਰਿਪੋਰਟ ਆ ਉਹ ਕੇਂਦਰ ਸਰਕਾਰ ਦੇ ਨਾਲ ਜਿਹੜੀਆਂ ਆਰਡੀਨੈਂਸਾਂ ਉਹਨਾਂ ਨੂੰ ਮਿਲਦੀਆਂ ਇਸੇ ਕਰਕੇ ਕਿਸਾਨ ਯੂਨੀਅਨਾਂ ਦੇ ਜਿਹੜੇ ਨੁਮਾਇੰਦੇ ਆ ਉਹ ਉਹਨਾਂ ਪਰ ਐਲੀਗੇਸ਼ਨ ਲਗਾ ਰਿਹਾ ਇਹ ਵੀ ਗੱਲ ਕਹੀ ਜਾਂਦੀ ਆ ਕਿ ਮਨਟੋਕ ਸਿੰਘ ਆਲੂਵਾਲੀਆ ਲੰਬਾ ਸਮਾਂ ਇਹਨਾਂ ਨੇ ਜਿਹੜਾ ਪੰਜਾਬ ਆਪਣੇ ਵਿਸ਼ਵ ਬੈਂਕ ਆ ਉਹਦੇ ਵਿੱਚ ਨਵਾਰਡ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਕਿਸ ਕਰਕੇ ਜਿਹੜੀਆਂ ਇਹਨਾਂ ਦੀਆਂ ਜਿਹੜੀ ਸੋਚ ਆ ਜਾਂ ਇਹਨਾਂ ਦੀ ਜਿਹੜੀ ਮਾਨਸਿਕਤਾ ਉਹ ਜਿਹੜਾ ਕਾਰਪੋਰੇਟ ਜਗਤ ਆ ਉਹਨੂੰ ਖੁਸ਼ ਕਰਨ ਵਾਲੀ ਵਪਾਰੀ ਕਰਨ ਉਹ ਵਾਲੀ ਬਣੀ ਹੋਈ ਆ ਉਸੇ ਕਰਕੇ ਜਦੋਂ ਇਹ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਅਗਵਾਈ ਹੇਠ ਸਰਕਾਰ ਸੀ ਉਦੋਂ ਇਹ ਯੋਜਨਾ ਕਮਿਸ਼ਨ ਦੇ ਜਾਣੀ ਕਿ ਚੇਅਰਮੈਨ ਵੀ ਰਹੇ ਨੇ ਇਸੇ ਕਰਕੇ ਜਿਹੜੀਆਂ ਰਿਪੋਰਟਾਂ ਜਿੰਨੀਆਂ ਇਹਨਾਂ ਨੇ ਕੀਤੀਆਂ ਉਹ ਸਾਰੀਆਂ ਕਾਰਪੋਰੇਟ ਜਗਤ ਆ ਉਹਨੂੰ ਲਾਭ ਦੇਣ ਵਾਲੀਆਂ ਰਹੀਆਂ ਨੇ ਜਾਂਦੇ ਜਾਂਦੇ ਇੱਕ ਆਖਰੀ ਸਵਾਲ ਮੇਰਾ ਕਿ ਤੁਸੀਂ ਕਹਿੰਦੇ ਹੋ ਮਨਟੇਕ ਸਿੰਘ ਆਲੂਵਾਲੇ ਦੀ ਸੁਰ ਅਤੇ ਸੋਚ ਨੀਤੀਆਂ ਜਾਂ ਇਹ ਰਿਪੋਰਟਾਂ ਕੇਂਦਰ ਨਾਲ ਮਿਲਦੀਆਂ ਇਹ ਉਹਨਾਂ ਦੀਆਂ ਹੀ ਮਿਲਦੀਆਂ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸੋਚ ਅਤੇ ਸੁਰ ਵੀ ਲੱਗਦਾ ਤੁਹਾਨੂੰ ਕੇਂਦਰ ਨਾਲ ਮਿਲਦੀ ਹੈ ਦੇਖੋ
जे रिपोर्टां उन्हां नूं लागू करनगे जिहड़ियां मनटोक सिंह आलू वालियां ले के आ रहे ने फिर तो उही हो गई। ये कह रहे भी आप विरोध करी जाएंगे, ये कह देंगे भी साढ़े को जी माहर की रिपोर्ट आई लागू की है, इस करके साडा तो कोई सरकार कोई दोष नहीं। जे सरकार कोई दोष नहीं फिर तो असिधे ढंग मने लिया ना केंद्र दी नीतियां, जिमें कि अकाली दल पहला ही दोष ला रहा है कि अगस्त 2017 के सरकार ने एक मता लेके आता सगा भी जोड़ा मर्जी मंडिया के आके अपनी खरीद कर सकता प्राइवेटाइजेशन की है। अकाली दल का जो लगातार इस मुद्दे पर सरकार को घेर रहा है, ठीक है, पर अकाली दल की गल इस करके सुनी नहीं जा रही क्योंकि अकाली दल केंद्र के मुद्दे जिहड़े नोटिफिकेशन ऑर्डिनेंस लेके आए हैं, हालांकि उन्होंने नोटिफिकेशन भी करता उधर खड़ा अकाली दल, इस करके सारिया किसान जथेबंदियां सारिया होर अकाली दल की जी दोष आ सरकार पर लाए जा रहे कैप्टन अमरिंदर सिंह सारे दबी जा रहे, वो कोई सुन नहीं रहा गल। इस गल तो एक गल तो साफ है कि बिल्ली थैलियों बहर आने लगी आ, सारियां दी सुर ते सोच कितना कितने दिल्ली नाल मिलदी है, जां दिल्ली अपनी सुर दे नाल इन्हां दी सुर मिलाउण दे विच कामयाब हुंदा जा रहा। सो सारियां नूं कितना कितने दिल्ली दी केंद्र सरकार, दिल्ली दी भारतीय सरकार नरेंद्र मोदी दी अगवाई वाली सरकार दी सुर दे विच, चाहे आलू वाली दी सुर होवे ते चाहे पंजाब दी अकाली दल दी सुर होवे ते चाहे हुण कैप्टन अमरिंदर दी सुर होवे, कितना कितने मिलदी लगन लगी आ ते उहदे विचों ही पंजाब च रोह विद्रोह ते रोस जागण लगा। सो ये रोह विद्रोह ते रोस की आने वाले 2022 दे विच जिवें शिबर जी गल कर रहे हैं कि सारा कुछ 2022 नूं केंद्रित है, उस तरह के पंजाब के लोग भी 2022 में केंद्रित होकर फिर कोई बड़े फैसले ले सकते हैं, उस उत्ते भी साड़ी नज़र बनी रही इन्हों मसलों तो तक लिया, उन्होंने हर तह तक जाना, उन्होंने परतं फुलना, इस खातर साडे माहर मेहमान चर्चा करते हैं, फिर परतेंगे नवे विषयों नवे मेहमानों, तुम देखते रहो वीजन पंजाब टीवी हर कदम तो हाड़े नाल।